ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿੰਪੀ ਸਿੱਧੂ ਲੈ ਕੇ ਆਈ ਹਾਂ ਦਾ ਟ੍ਰੈਂਡਸੈਟਰ ਫਿਲਮਸ ਅਤੇ ਸਾਹਿਤ ਦੇ ਸੰਗ। ਸਾਹਿਤ ਦੇ ਸੰਗ ਤਹਿਤ ਸਾਡਾ ਉਪਰਾਲਾ ਹੈ ਸਾਡੇ ਯੂਥ ਨੂੰ ਵੱਧ ਤੋਂ ਵੱਧ ਕਿਤਾਬ ਸੱਭਿਆਚਾਰ ਨਾਲ ਜੋੜਨ ਦਾ। ਜੇਕਰ ਸਾਡੀ ਇਸ ਮੁਹਿੰਮ ਦਾ ਤੁਸੀਂ ਹਿੱਸਾ ਬਣਨਾ ਚਾਹੁੰਦੇ ਹੋ, ਤੁਸੀਂ ਪੰਜਾਬੀ ਜ਼ੁਬਾਨ ਨੂੰ ਪਿਆਰ ਕਰਦੇ ਹੋ, ਪੰਜਾਬੀ ਸਾਹਿਤ ਨੂੰ ਪਿਆਰ ਕਰਦੇ ਹੋ, ਅਤੇ ਤੁਸੀਂ ਦਾ ਟ੍ਰੈਂਡਸੈਟਰ ਫਿਲਮਸ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਦਿਓ, ਬੈੱਲ ਆਈਕਨ ਨੂੰ ਦਬਾ ਦਿਓ ਅਤੇ ਸ਼ੇਅਰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਸਾਹਿਤ ਦੇ ਸੰਗ ਤਹਿ ਤੁਸੀਂ ਵੇਖ ਰਹੇ ਹੋ, ਮੇਰੇ ਹੱਥ ਦੇ ਵਿੱਚ ਹੈ ਪਾਣੀ ਦਾ ਹਾਸ਼ੀਆ। ਇਹ ਪੰਜਾਬੀ ਦੇ ਬਹੁਤ ਹੀ ਸੁਲਝੇ ਹੋਏ ਸੂਖਮ ਸ਼ਾਇਰ ਗੁਰਤੇਜ ਕੋਹਾਰਵਾਲਾ ਦੀ ਕਿਤਾਬ ਹੈ। ਗੁਰਤੇਜ ਕੋਹਾਰਵਾਲਾ ਨਿਰੰਤਰ ਅਖਬਾਰਾਂ ਮੈਗਜ਼ੀਨਸ ਦੇ ਵਿੱਚ ਛਪਦਾ ਰਹਿਣ ਵਾਲਾ ਨੌਜਵਾਨ ਸ਼ਾਇਰ, ਜਿਸ ਦੀ ਪੰਜਾਬੀ ਪਾਠਕ ਬੜੀ ਸ਼ਿੱਦਤ ਦੇ ਨਾਲ ਕਿਤਾਬ ਰੂਪ ਵਿੱਚ ਗਜ਼ਲਾਂ ਦੀ ਵੇਟ ਕਰ ਰਹੇ ਸਨ। 20 ਸਾਲ ਦੀ ਲੰਬੀ ਉਡੀਕ ਤੋਂ ਬਾਅਦ ਗੁਰਤੇਜ ਕੋਹਾਰਵਾਲਾ ਨੇ ਗਜ਼ਲਾਂ ਦਾ ਇਹ ਸੰਗ੍ਰਹਿ ਪੰਜਾਬੀ ਪਾਠਕ ਦੇ ਹੱਥਾਂ ਵਿੱਚ ਦਿੱਤਾ। ਬਹੁਤ ਪਿਆਰੀਆਂ ਗਜ਼ਲਾਂ ਨੇ, ਸਾਰੀ ਕਿਤਾਬ ਮੈਂ ਪੜ੍ਹ ਚੁੱਕੀ ਹਾਂ, ਵਿੱਚੋਂ ਰੰਗ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੀ। ਸਫ਼ਰਨਾਮੇ ਤਰ੍ਹਾਂ ਆਪਣਾ ਵਹਾਅ ਪੜ੍ਹਨਾ ਵੀ ਬਣਦਾ ਹੈ, ਸਫ਼ਰਨਾਮੇ ਤਰ੍ਹਾਂ ਆਪਣਾ ਵਹਾਅ ਪੜ੍ਹਨਾ ਵੀ ਬਣਦਾ ਹੈ, ਮੇਰਾ ਵਗਣਾ ਤਾਂ ਹੈ ਲਾਜ਼ਿਮ ਕਿਤੇ ਖੜਨਾ ਵੀ ਬਣਦਾ ਹੈ, ਮੇਰਾ ਵਗਣਾ ਤਾਂ ਹੈ ਲਾਜ਼ਿਮ। ਬਹੁਤ ਖੂਬਸੂਰਤ ਗੱਲ ਹੈ, ਮੇਰਾ ਵਗਣਾ ਤਾਂ ਹੈ ਲਾਜ਼ਿਮ ਕਿਤੇ ਖੜਨਾ ਵੀ ਬਣਦਾ ਹੈ, ਗੁਆਈ ਜਾ ਰਹੇ ਹਾਂ ਉਮਰ ਮਿੱਟੀ ਗੁੰਨਦਿਆਂ ਆਪਣੀ, ਗੁਆਈ ਜਾ ਰਹੇ ਹਾਂ ਉਮਰ ਮਿੱਟੀ ਗੁੰਨਦਿਆਂ ਆਪਣੀ, ਜੇ ਕੁਝ ਬਣਨਾ ਕਿਸੇ ਦੇ ਚੱਕ 'ਤੇ ਚੜ੍ਹਨਾ ਵੀ ਬਣਦਾ ਹੈ, ਜੇ ਕੁਝ ਬਣਨਾ ਕਿਸੇ ਦੇ ਚੱਕ 'ਤੇ ਚੜ੍ਹਨਾ ਵੀ ਬਣਦਾ ਹੈ, ਕਿਨਾਰੇ ਦੇਣ ਜਦ ਤੱਕ ਰਾਹ ਵਗੇ ਸਮਤਲ ਅਤੇ ਗਹਿਰੀ। ਨਦੀ ਦੇ ਸਿੰਬਲ ਥਰੂ ਬਹੁਤ ਵੱਡੀ ਗੱਲ ਕਰ ਰਿਹਾ ਸ਼ਾਇਰ। ਕਿਨਾਰੇ ਦੇਣ ਜਦ ਤੱਕ ਰਾਹ ਵਗੇ ਸਮਤਲ ਅਤੇ ਗਹਿਰੀ, ਨਦੀ ਰੋਕੀ ਗਈ ਤਾਂ ਉਸਦਾ ਚੜ੍ਹਨਾ ਵੀ ਬਣਦਾ ਹੈ, ਨਦੀ ਰੋਕੀ ਗਈ ਤਾਂ ਉਸਦਾ ਚੜ੍ਹਨਾ ਵੀ ਬਣਦਾ ਹੈ। ਮਰੇ ਹਾਂ ਰਾਤ ਦੇ ਹੱਥੋਂ ਅਸੀਂ ਪੂਰਬ ਲਈ ਲੜਦੇ, ਮਰੇ ਹਾਂ ਰਾਤ ਦੇ ਹੱਥੋਂ ਅਸੀਂ ਪੂਰਬ ਲਈ ਲੜਦੇ, ਕਿਸੇ ਸੂਰਜ ਦਾ ਸਾਡੇ ਮਾਣ ਵਿੱਚ ਚੜ੍ਹਨਾ ਵੀ ਬਣਦਾ ਹੈ, ਕਿਸੇ ਸੂਰਜ ਦਾ ਸਾਡੇ ਮਾਣ ਵਿੱਚ ਚੜ੍ਹਨਾ ਵੀ ਬਣਦਾ ਹੈ। ਜ਼ਿੰਦਗੀ ਦੀਆਂ ਬਹੁਤ ਸੋਹਣੀਆਂ ਸੱਚਾਈਆਂ ਨੂੰ ਬਹੁਤ ਸੂਖਮਤਾ ਦੇ ਨਾਲ, ਬਹੁਤ ਦੂਰ ਅੰਦੇਸ਼ੀ ਵਾਲੀ ਸੋਚ ਦੇ ਨਾਲ ਸ਼ਾਇਰ ਚੱਲ ਰਿਹਾ ਇਸ ਕਿਤਾਬ ਦੇ ਵਿੱਚ। ਇਸ ਤੋਂ ਬਾਅਦ, ਘਰਾਂ ਨੇ ਕੀ ਲਿਆ ਇੱਦਾਂ ਮੁਸਾਫਿਰ ਹੋਣ ਨਾ ਦਿੱਤਾ, ਘਰਾਂ ਨੇ ਕੀ ਲਿਆ ਇੱਦਾਂ ਮੁਸਾਫਿਰ ਹੋਣ ਨਾ ਦਿੱਤਾ, ਰਹੇ ਨਿੱਕੇ ਜਿਹੇ ਜੇਤੂ ਸਿਕੰਦਰ ਹੋਣ ਨਾ ਦਿੱਤਾ, ਕਿਸੇ ਵਸਦੇ ਮੁਹੱਲੇ ਵਿੱਚ ਬੁਰਾ ਹੈ ਮਕਬਰਾ ਹੋਣਾ, ਕਿਸੇ ਵਸਦੇ ਮੁਹੱਲੇ ਵਿੱਚ ਬੁਰਾ ਹੈ ਮਕਬਰਾ ਹੋਣਾ, ਵਸੇਬੇ ਦੀ ਇਸੇ ਬੰਦਿਸ਼ ਨੇ ਖੰਡਰ ਹੋਣ ਨਾ ਦਿੱਤਾ, ਵਸੇਬੇ ਦੀ ਇਸੇ ਬੰਦਿਸ਼ ਨੇ ਖੰਡਰ ਹੋਣ ਨਾ ਦਿੱਤਾ, ਨਹੀਂ ਜੇ ਦਾਗ ਮੇਰੇ 'ਤੇ ਤਾਂ ਇਸ ਦੀ ਇੱਕ ਵਜ੍ਹਾ ਵੀ ਹੈ, ਨਹੀਂ ਜੇ ਦਾਗ ਮੇਰੇ 'ਤੇ ਤਾਂ ਇਸ ਦੀ ਇੱਕ ਵਜ੍ਹਾ ਵੀ ਹੈ, ਮੈਂ ਆਪਣੇ ਆਪ ਨੂੰ ਇੱਕ ਛਿਣ ਵੀ ਚਾਦਰ ਹੋਣ ਨਾ ਦਿੱਤਾ, ਮੈਂ ਆਪਣੇ ਆਪ ਨੂੰ ਇੱਕ ਛਿਣ ਵੀ ਚਾਦਰ ਹੋਣ ਨਾ ਦਿੱਤਾ। ਇਸ ਤੋਂ ਬਾਅਦ, ਔਰ ਇੱਦਾਂ ਹੀ ਜੇਕਰ ਇਹ ਜਾਰੀ ਰਹੀ, ਔਰ ਇੱਦਾਂ ਹੀ ਜੇਕਰ ਇਹ ਜਾਰੀ ਰਹੀ, ਰੂਹਾਂ ਤੇਹਾਂ ਦੇ ਮਸਲੇ ਹੀ ਮੁੱਕ ਜਾਣਗੇ, ਪਹਿਲਾਂ ਨਦੀਆਂ ਦੀ ਚਿੰਤਾ ਸੀ ਹੁਣ ਜਾਪਦਾ, ਪਹਿਲਾਂ ਨਦੀਆਂ ਦੀ ਚਿੰਤਾ ਸੀ ਹੁਣ ਜਾਪਦਾ, ਇੱਥੇ ਨੈਣਾਂ ਦੇ ਪਾਣੀ ਵੀ ਸੁੱਕ ਜਾਣਗੇ, ਤੈਨੂੰ ਆਕਾਸ਼ ਗੰਗਾ ਦਾ ਮੋਹ ਹੈ ਬੜਾ, ਇਹਦੇ ਅਸਤਣ ਦਾ ਸੀਨੇ 'ਚ ਰੋਹ ਹੈ ਬੜਾ, ਤੈਨੂੰ ਆਕਾਸ਼ ਗੰਗਾ ਦਾ ਮੋਹ ਹੈ ਬੜਾ, ਇਹਦੇ ਅਸਤਣ ਦਾ ਸੀਨੇ 'ਚ ਰੋਹ ਹੈ ਬੜਾ, ਪਹਿਲਾਂ ਮੱਥੇ ਨੂੰ ਆਪਣੇ ਤੂੰ ਅੰਬਰ ਬਣਾ, ਪਹਿਲਾਂ ਮੱਥੇ ਨੂੰ ਆਪਣੇ ਤੂੰ ਅੰਬਰ ਬਣਾ, ਤੇਰੇ ਚਿਹਰੇ 'ਤੇ ਤਾਰੇ ਵੀ ਝੁੱਕ ਜਾਣਗੇ,
तेरे चेहरे ते तारे भी झुक जाणगे। अग अन्नी है पागल है मूँह जोर है, अग अन्नी है पागल है मूँह जोर है, ये ना सोची कि सड़दा कोई होर है, ये ना सोची कि सड़दा कोई होर है, लंबू इधर दी लंगे जदों टहल दे, लंबू इधर दी लंगे जदों टहल दे, खौरे केड़े बरूहां ते रुक जाणगे, खौरे केड़े बरूहां ते रुक जाणगे। इत्थे काले दरख्तां दी छां है अजे, साडा सूरज ही होरां दे नां है अजे, इत्थे काले दरख्तां दी छां है अजे, साडा सूरज ही होरां दे नां है अजे, ऐसी थावें कि बीजांगे सूरजमुखी, ऐसी थावें कि बीजांगे सूरजमुखी, बूटे उगणगे आथण सुक जाणगे, बूटे उगणगे आथण सुक जाणगे। अगला रंग है जी हनेरा मन दा ते अखां दा कट्टा धोण लगा हाँ, हनेरा मन दा ते अखां दा कट्टा धोण लगा हाँ, ए जगदे दीवियो छुपके तो हाथों रोन लगा हाँ, ए जगदे दीवियो छुपके तो हाथों रोन लगा हाँ, हमेशा ही कई वैराग दिल च कट्ठे उठे ने, कदे भी साफ ना होया मैं किसनू रोन लगा हाँ, कदे भी साफ ना होया मैं किसनू रोन लगा हाँ। कवि मन दी एक होर खूबसूरत रचना, खिड़ी हर शाख तो खेड़ा बेगाना होने वाला सी, सच्चाई है एक बात वड्डी, खिड़ी हर शाख तो खेड़ा बेगाना होने वाला सी, मेरे विच ठहरिया मौसम रवाना होने वाला सी, चढ़ी अपने ही मन की लहर मैनू लै गई किधरे, नोट करने वाली गल है, चढ़ी अपने ही मन की लहर मैनू लै गई किधरे, नदी का डोबना एवें बहाना होने वाला सी, नदी का डोबना एवें बहाना होने वाला सी। सफर विच फासला भी नाल ही चली गया साडे, सफर विच फासला भी नाल ही चली गया साडे, मैं जिस तक पहुँचना सी वह रवाना होने वाला सी, मैं जिस तक पहुँचना सी वह रवाना होने वाला सी। इस गुरतेज कुहारवाला की शायरी, गुरतेज कुहारवाला पंजाबी का बहुत ही सूखम शायर है, और इन्हों की किताब पानी का हाशिया चेतना प्रकाशन लुधियाना, कीमत सिर्फ 125 रुपए। मेरी गुजारिश बाय करके जरूर पढ़ना, 20 साल की मेहनत तो बाद लेखक ने जिंदगी दी सच्चाइयां नू सिंबोलिक ढंग नाल कहा है। और जांदियां जांदियां एक गुजारिश के चैनल नू सबसक्राइब जेकर तुसी नहीं कीता तां जल्दी जल्दी कर दिओ, बैल आइकन नू दबा दिओ तां जो साडे हर नवें प्रोग्राम दी नोटिफिकेशन तुहाडे तक पहुंचे। फिर मिलन दे वादे नाल रुखसत हुंदी हां, सत श्री अकाल।